सत श्री अकाल दोस्तों, खबरनामा दे यूट्यूब चैनल ते तुहाडा स्वागत है। अज आपां गल करांगे महान फिलोसफर सुकरात दी। इह जो तस्वीर तुसी देख रहे हो, यह महान फिलोसफर सुकरातिस दी है, जिसनों असी सुकरात दे नाम नाल भी जानते हाँ। सुकरातिस नूं उसदा नाम अरबियां ने दिता सी। सुकरात दा जन्म अज तो लगभग 2500 साल पहला एथेंस विच होया सी। एथेंस यूनान का एक मनिया परमनिया राज सी। सुकरात के पिता बहुत ही गरीब सन, वह मूर्तियां बनाने का काम करते सन। घर विच बहुत ज़्यादा गरीबी होने करके पढ़न लिखन जा चंगे कपड़े पाने का सवाल ही पैदा नहीं सी हुंदा। सुकरात अपने पिता नाल मूर्तियां बनाने विच थोड़ा हाथ बटा दिंदा सी। पर सुकरात नूं बहुत कुछ नवा जानन की इच्छा सी। चंगी किस्मत नाल सुकरात नूं क्रीटो नाम का एक बंदा मिलिया। उसने सुकरात की पढ़न की इच्छा वेखदिया उसकी चंगी विद्या का इंतजाम कर दिता। यह एक संयोग की गल ही सी। जे सुकरात नूं क्रीटो ना मिलता तो शायद अज दुनिया नूं सुकरात ही ना मिलता। पढ़न नाल सुकरात की अकल होर वधन लगी। वह हर गल का कारण सोचन लग्या अते हर गल विच तर्क वितर्क कर लग्या। विद्वाना ते ओहो सवाल दी झड़ी लगा दिंदा। एथेंस विच उस समय बहुत अखौती विद्वान अपनी विद्वता नाल लोकां नूं मूर्ख बना रहे सन। सुकरात दे प्रश्न उन्हां नूं चुनौती लगदे सन। ओहो हुण सुकरात नूं नफ़रत दीआं निगाहां नाल वेखदे सन अते उस दे अगे बुखला जांदे सन। नौजवानां विच सुकरात बहुत ही हरमन प्यारा हो गया अते नौजवान सुकरात दी बहुत वाहवा करन लगे। अखौती विद्वाना दी सुकरात ने पोल खोल के रख दिती सी। ओह ईरखा नाल भर उठे। सुकरात विद्वाना दीआं गल्लां दे तर्क वितर्क करदा अते विद्वाना नूं अखीर कोई जवाब ना आउंदा। ओह लोकां नूं आले दुआले खड़ा करके आप उच्चे थड़े ते खड़ा हो जांदा अते सवाल जवाब करदा अते तर्क वितर्क करदा। सवालों जवाबों के चलदियां उन्नी देर तक सवाल करता रहिंदा जदों तक सच्चाई सारे दे सामने नहीं सी आ जाती। वह नौजवानों का बहुत चहेता हो गया। सुकरात दे विषय सन ईश्वर, धरती, धर्म, राजा, राजधर्म, प्रजाधर्म आदि। बहुत सारे लोग यह विषयों पर गल ही नहीं सन करना चाहते। ईश्वर प्रति सुकरात का कहना सी कि अलग अलग देवी देवतियों नूं पूजना सब ढोंग है। ईश्वर एक है अते आ सारी कायनात जो आले दुआले पसारा करके बैठी है यह ही ईश्वर है। सच्चा धर्म है अपने फर्ज पछाणने ते उन्हां नूं पूरे करना, अपनी अकल तो कम लैना अते अपने देश, समाज अते परिवार प्रति सारे फर्ज पूरे करने। देश व्यक्ति तो वध के है, देश राजे तो भी पहला है। साडा पहला फर्ज है असी देश भगत होइए। राजा एक शासक है, रब नहीं। राजा उदों तक चंगा है जदों तक वह ईमानदारी नाल प्रजा की सेवा कर रहा है। जनता का भी फर्ज बनता है कि वह ईमानदारी नाल अपने राजे का सहयोग करन, हमेशा सुखां पिछे ना भजदे रहन। ज्ञान जिन्ना लै सकन उन्ना ही लैना चाहिदा है। इस नाल ही सच अते रब दे दर्शन होणगे। लोग उस तो बहुत ही प्रभावित सन। वह ज्ञान का भंडार सी, पर वह कहिंदा सी ਉਹ ਕਹਿੰਦਾ ਸੀ ਕਿਸੇ ਗੱਲ ਨੂੰ ਉਦੋਂ ਤੱਕ ਨਾ ਅਪਣਾਓ ਜਦੋਂ ਤੱਕ ਤੁਸੀਂ ਆਪ ਇਹ ਨਾ ਆਪਣੇ ਆਪ ਦੇ ਦਿਮਾਗ ਵਿੱਚ ਨਿਰੀਖਣ ਕਰ ਲਵੋ ਕਿ ਉਹ ਗੱਲ ਚੰਗੀ ਹੈ ਜਾਂ ਨਹੀਂ। ਕਦੀ ਵੀ ਗੱਲ ਇਹ ਦੇਖ ਕੇ ਨਾ ਅਪਣਾਓ ਕਿ ਉਹ ਕਿਸੇ ਵੱਡੇ ਆਦਮੀ ਨੇ ਕਹੀ ਹੈ। ਉਸ ਦੇ ਵਿਦਿਆਰਥੀ ਅਤੇ ਸੁਣਨ ਵਾਲੇ ਵੱਧਦੇ ਹੀ ਜਾ ਰਹੇ ਸਨ। ਬਾਅਦ ਵਿੱਚ ਉਸ ਦੇ ਵਿਦਿਆਰਥੀ ਪਲੈਟੋ, ਅਫਲਾਤੂਨ ਅਤੇ ਅਰਸਤੂ ਨੇ ਉਸ ਦੇ ਵਿਚਾਰਾਂ ਨੂੰ ਅੱਗੇ ਵਧਾਇਆ। ਇਹਨਾਂ ਤਿੰਨਾਂ ਦੀ ਗਿਣਤੀ ਵਿਸ਼ਵ ਦੇ ਮਹਾਨ ਵਿਦਵਾਨਾਂ ਵਿੱਚ ਹੁੰਦੀ ਹੈ। ਇੰਨੇ ਸਾਲ ਬੀਤਣ ਦੇ ਬਾਵਜੂਦ ਉਹਨਾਂ ਦੇ ਵਿਚਾਰ ਅੱਜ ਵੀ ਲੋਕ ਮੰਨਦੇ ਹਨ। ਸੁਕਰਾਤ ਬਹੁਤ ਸਹਿਜ ਵਾਲਾ ਵਿਅਕਤੀ ਸੀ। ਉਹ ਨਾ ਧਨ ਪਿੱਛੇ ਭੱਜਿਆ ਅਤੇ ਨਾ ਸ਼ੋਹਰਤ ਪਿੱਛੇ। ਉਸਦੀ ਪਤਨੀ ਬਹੁਤ ਗੁੱਸੇ ਵਾਲੀ ਸੀ, ਪਰ ਉਸਨੇ ਪਤਨੀ ਦੇ ਗੁੱਸੇ ਨੂੰ ਬਹੁਤ ਸਹਿਜ ਨਾਲ ਲਿਆ। ਇੱਕ ਵਾਰ ਕਿਸੇ ਵਿਦੇਸ਼ੀ ਰਾਜੇ ਨੇ ਉਸ ਨੂੰ ਲਾਲਚ ਦੇ ਕੇ ਆਪਣੇ ਦਰਬਾਰ ਵਿੱਚ ਬੁਲਾਇਆ। ਸੁਕਰਾਤ ਨੇ ਉਸਨੂੰ ਇਹ ਕਹਿ ਕੇ ਮਨ੍ਹਾ ਕਰ ਦਿੱਤਾ ਕਿ ਮੈਂ ਤੁਹਾਡੇ ਅਹਿਸਾਨ ਦਾ ਭਾਰ ਨਹੀਂ ਝੱਲ ਸਕਾਂਗਾ, ਮੈਂ ਆਪਣੇ ਦੇਸ਼ ਵਿੱਚ ਹੀ ਸੁਖੀ ਹਾਂ। ਦੋ ਸਮੇਂ ਦੀ ਰੋਟੀ ਮਿਲ ਜਾਵੇ
ਅਤੇ ਰਹਿਣ ਲਈ ਮਕਾਨ ਮਿਲ ਜਾਵੇ ਇਹ ਬਹੁਤ ਹੈ ਮੇਰੇ ਲਈ। ਅਸਲ ਵਿੱਚ ਉਸਨੂੰ ਐਥਨਸ ਅਤੇ ਐਥਨਸ ਦੀ ਜਨਤਾ ਨਾਲ ਬਹੁਤ ਪਿਆਰ ਸੀ। ਐਥਨਸ ਦਾ ਰਾਜਾ ਪੈਰੀਕਲਿਫ ਸੁਕਰਾਤ ਦਾ ਬਹੁਤ ਸਨਮਾਨ ਕਰਦਾ ਸੀ। ਸੁਕਰਾਤ ਨੇ ਹਮੇਸ਼ਾ ਉਸ ਨੂੰ ਜਨਤਾ ਦੀ ਸੇਵਾ ਹੀ ਕਰਨ ਦਾ ਸੁਝਾਅ ਦਿੱਤਾ ਸੀ। ਪੈਰੀਕਲਿਫ ਜਦੋਂ ਤੱਕ ਰਿਹਾ ਉਸਨੇ ਸੁਕਰਾਤ ਦੇ ਵਿਰੋਧੀਆਂ ਦੀ ਇੱਕ ਨਾ ਚੱਲਣ ਦਿੱਤੀ, ਪਰ ਪੈਰੀਕਲਿਫ ਦੀ ਮੌਤ ਤੋਂ ਬਾਅਦ ਸੁਕਰਾਤ ਦੇ ਵੈਰੀਆਂ ਨੂੰ ਮੌਕਾ ਮਿਲ ਗਿਆ। ਉਹਨਾਂ ਨੇ ਅਗਲੇ ਰਾਜੇ ਕਲੀਓਨ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਉਹ ਬਹੁਤ ਘਮੰਡੀ ਰਾਜਾ ਸੀ। ਉਹ ਮੂਰਖ ਅਖੌਤੀ ਵਿਦਵਾਨਾਂ ਦੀਆਂ ਗੱਲਾਂ ਵਿੱਚ ਆ ਗਿਆ। ਉਸਨੂੰ ਲੱਗਿਆ ਕਿ ਸੁਕਰਾਤ ਨੌਜਵਾਨਾਂ ਵਿੱਚ ਬਗਾਵਤ ਪੈਦਾ ਕਰ ਰਿਹਾ ਹੈ। ਉਹ ਚਾਹੁੰਦਾ ਸੀ ਕਿ ਜਨਤਾ ਅਕਲ ਤੋਂ ਅੰਨ੍ਹੀ ਹੋ ਜਾਵੇ ਅਤੇ ਚੁੱਪ ਕਰਕੇ ਉਸ ਦੀਆਂ ਗੱਲਾਂ ਮੰਨੀ ਜਾਵੇ। ਸੁਕਰਾਤ ਦੇ ਵਿਚਾਰ ਉਸ ਤੋਂ ਬਿਲਕੁਲ ਅਲੱਗ ਸਨ। ਉਹ ਰਾਜੇ ਦੀਆਂ ਅੱਖਾਂ ਵਿੱਚ ਬਹੁਤ ਚੁੱਭਣ ਲੱਗਾ। ਸਮਾਂ ਲੰਘਦੇ ਉਹਨੂੰ ਰਾਹ ਤੋਂ ਹਟਾਉਣ ਦੀਆਂ ਸਾਜ਼ਿਸ਼ਾਂ ਹੋਣ ਲੱਗੀਆਂ। ਉਸ 'ਤੇ ਆਰੋਪ ਲਗਾਇਆ ਗਿਆ ਕਿ ਉਹ ਐਥਨਸ ਦੇ ਨੌਜਵਾਨਾਂ ਨੂੰ ਭੜਕਾ ਰਿਹਾ ਹੈ, ਉਹਨਾਂ ਨੂੰ ਅਧਰਮ ਦੇ ਰਾਹ 'ਤੇ ਲੈ ਕੇ ਜਾ ਰਿਹਾ ਹੈ। ਇਸ ਤੋਂ ਬਾਅਦ ਸੁਕਰਾਤ ਨੂੰ ਬੰਦੀ ਬਣਾ ਕੇ ਜੇਲ੍ਹ ਵਿੱਚ ਕੈਦ ਕਰ ਦਿੱਤਾ ਗਿਆ ਅਤੇ ਮੁਕੱਦਮਾ ਚਲਾਇਆ ਗਿਆ। ਰਾਜੇ ਦੇ ਪ੍ਰਤੀਨਿਧੀਆਂ ਨੇ ਕਿਹਾ ਕਿ ਜੇ ਤੂੰ ਆਪਣਾ ਗੁਨਾਹ ਕਬੂਲ ਕਰ ਲਵੇਂ ਅਤੇ ਮੁਆਫ਼ੀ ਮੰਗ ਲਵੇਂ ਤਾਂ ਤੈਨੂੰ ਛੱਡ ਦਿੱਤਾ ਜਾਵੇਗਾ। ਸੱਚ ਦੇ ਰਾਹ 'ਤੇ ਚੱਲਣ ਵਾਲੇ ਅਤੇ ਆਪਣੇ ਦੇਸ਼ ਦੇ ਕਾਨੂੰਨ ਅਤੇ ਦੇਸ਼ ਨੂੰ ਪਿਆਰ ਕਰਨ ਵਾਲੇ ਸੁਕਰਾਤ ਨੇ ਆਪਣੇ 'ਤੇ ਕੋਈ ਝੂਠਾ ਗੁਨਾਹ ਕਬੂਲ ਨਾ ਕੀਤਾ। ਇਹ ਦੇਖਦੇ ਰਾਜੇ ਨੇ ਸੁਕਰਾਤ ਨੂੰ ਮੌਤ ਦੀ ਸਜ਼ਾ ਸੁਣਾਈ। ਮੌਤ ਦੀ ਸਜ਼ਾ ਦੇ ਅਨੁਸਾਰ ਅਪਰਾਧੀ ਨੂੰ ਜ਼ਹਿਰ ਦਾ ਪਿਆਲਾ ਪੀਣਾ ਪੈਂਦਾ ਸੀ। ਸੁਕਰਾਤ ਨੇ ਖੁਸ਼ੀ ਨਾਲ ਜ਼ਹਿਰ ਦਾ ਪਿਆਲਾ ਪੀਣਾ ਸਵੀਕਾਰ ਕਰ ਲਿਆ। ਸ਼ੁੱਕਰਵਾਰ ਦਾ ਦਿਨ ਸੀ। ਜੇਲ੍ਹ ਵਿੱਚ ਸੁਕਰਾਤ ਨੂੰ ਉਸਦੇ ਮਿੱਤਰ ਪਲੈਟੋ ਅਤੇ ਕ੍ਰੀਟੋ ਮਿਲਣ ਆਏ। ਜੇਲਰ ਵੀ ਸੁਕਰਾਤ ਦਾ ਬਹੁਤ ਮਰੀਜ਼ ਸੀ। ਦੋਵੇਂ ਮਿੱਤਰਾਂ ਅਤੇ ਜੇਲਰ ਨੇ ਸੁਕਰਾਤ ਨੂੰ ਜੇਲ੍ਹ ਵਿੱਚੋਂ ਭਜਾਉਣ ਦੀ ਪਲਾਨ ਬਣਾਈ, ਪਰ ਸੁਕਰਾਤ ਨੇ ਬੜੀ ਦ੍ਰਿੜਤਾ ਨਾਲ ਮਨ੍ਹਾ ਕਰ ਦਿੱਤਾ ਅਤੇ ਕਿਹਾ, ਇਹ ਦੇਸ਼ ਦੇ ਕਾਨੂੰਨਾਂ ਦੀ ਉਲੰਘਣਾ ਹੋਵੇਗੀ। ਕਾਨੂੰਨ ਦਾ ਉਲੰਘਣ ਕਰਕੇ ਮੈਂ ਦੇਸ਼ ਦਾ ਅਪਮਾਨ ਨਹੀਂ ਕਰਨਾ ਚਾਹੁੰਦਾ। ਸੱਚ ਦੀ ਰਾਹ 'ਤੇ ਚੱਲਣਾ ਹੀ ਮੇਰਾ ਧਰਮ ਹੈ। ਮੌਤ ਦੇ ਡਰ ਨਾਲ ਮੈਂ ਇਹ ਅਧਰਮ ਨਹੀਂ ਕਰਾਂਗਾ। ਮੇਰਾ ਸਰੀਰ ਹੀ ਕਬਰ ਵਿੱਚ ਜਾਵੇਗਾ, ਪਰ ਮੇਰੇ ਵਿਚਾਰ ਹਮੇਸ਼ਾ ਹੀ ਰਹਿਣਗੇ। ਮੇਰੀ ਮੌਤ 'ਤੇ ਖੁਸ਼ੀ ਮਨਾਓ ਅਤੇ ਮੈਨੂੰ ਵੀ ਸ਼ਾਂਤੀ ਨਾਲ ਮਰਨ ਦਿਓ। ਫਿਰ ਉਹ ਦਿਨ ਆਇਆ ਜਦੋਂ ਜੇਲਰ ਦੇ ਕੰਬਦੇ ਹੱਥਾਂ ਨੇ ਸੁਕਰਾਤ ਨੂੰ ਜ਼ਹਿਰ ਦਾ ਪਿਆਲਾ ਫੜਾ ਦਿੱਤਾ। ਜੇਲਰ ਕਹਿਣ ਲੱਗਾ, ਮੈਨੂੰ ਮਾਫ਼ ਕਰੀ ਸੁਕਰਾਤ, ਮੈਨੂੰ ਪਤਾ ਹੈ ਤੂੰ ਨਿਰਦੋਸ਼ ਹੈ, ਪਰ ਮੈਂ ਮਜਬੂਰ ਹਾਂ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੇਵੀਂ। ਸੁਕਰਾਤ ਨੇ ਕਿਹਾ, ਮੈਨੂੰ ਤੇਰੇ 'ਤੇ ਕੋਈ ਗੁੱਸਾ ਨਹੀਂ, ਤੂੰ ਤਾਂ ਸਗੋਂ ਮੇਰੇ ਵਿਚਾਰਾਂ ਦੇ ਅਨੁਸਾਰ ਆਪਣੇ ਫਰਜ਼ ਨਿਭਾ ਰਿਹਾ ਹੈ। ਇਹ ਕਹਿ ਕੇ ਸੁਕਰਾਤ ਨੇ ਜ਼ਹਿਰ ਦਾ ਪਿਆਲਾ ਪੀ ਲਿਆ। ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੁਕਰਾਤ ਨੂੰ ਅਚਾਨਕ ਯਾਦ ਆਇਆ ਅਤੇ ਉਸਨੇ ਕ੍ਰੀਟੋ ਨੂੰ ਕਿਹਾ ਕਿ ਮੈਂ ਆਪਣੇ ਗੁਆਂਢੀ ਤੋਂ ਇੱਕ ਮੁਰਗਾ ਉਧਾਰ ਲਿਆ ਸੀ, ਕਿਰਪਾ ਕਰਕੇ ਮੇਰਾ ਉਧਾਰ ਵਾਪਸ ਕਰ ਦੇਵੀਂ। ਫਿਰ ਉਸਨੇ ਚਾਦਰ ਆਪਣੇ ਮੂੰਹ 'ਤੇ ਲਾਈ ਅਤੇ ਚਾਰੇ ਪਾਸੇ ਸ਼ਾਂਤੀ ਫੈਲ ਗਈ। ਇਸ ਪ੍ਰਕਾਰ ਇੱਕ ਦੁਨੀਆ ਦਾ ਮਹਾਨ ਵਿਦਵਾਨ ਸੱਚ ਅਤੇ ਕਾਨੂੰਨ ਦੇ ਰਸਤੇ 'ਤੇ ਚੱਲਦਾ ਚੱਲਦਾ ਝੂਠੇ ਅਪਰਾਧਾਂ ਦੀ ਭੇਟ ਚੜ ਗਿਆ। ਅੱਜ ਵੀ ਸਾਡੇ ਆਲੇ ਦੁਆਲੇ ਵੇਖਿਆ ਜਾਵੇ ਤਾਂ ਸੱਚ ਅਤੇ ਇਮਾਨਦਾਰੀ ਦੀ ਰਾਹ 'ਤੇ ਚੱਲਣ ਵਾਲੇ, ਜ਼ੁਲਮ ਅਤੇ ਧੱਕੇ ਵਿਰੁੱਧ ਬੋਲਣ ਵਾਲਿਆਂ ਦਾ ਅੰਤ ਇਵੇਂ ਹੀ ਹੋ ਰਿਹਾ ਹੈ। ਰਹਿੰਦੀ ਦੁਨੀਆ ਤੱਕ ਸੁਕਰਾਤ ਦੇ ਵਿਚਾਰ ਲੋਕ ਯਾਦ ਰੱਖਣਗੇ। ਇਸ ਲਈ ਹੀ ਪੰਜਾਬੀ ਦੇ ਲੇਖਕ ਨਰਿੰਦਰ ਸਿੰਘ ਕਪੂਰ ਨੇ ਲਿਖਿਆ ਹੈ, ਸੁਕਰਾਤ ਨੂੰ ਮਾਰ ਕੇ ਯੂਨਾਨ ਨੇ ਆਪਣੀ ਆਤਮਾ ਇਤਨੀ ਜ਼ਖਮੀ ਕਰ ਲਈ ਸੀ ਕਿ ਸਦੀਆਂ ਗੁਜ਼ਰਨ ਦੇ ਬਾਵਜੂਦ ਵੀ ਜ਼ਖਮ ਅੱਜ ਤੱਕ ਨਹੀਂ ਭਰੇ ਹੋਏ। ਉਹ ਅੱਗੇ ਲਿਖਦੇ ਹਨ, ਜਿਹੜਾ ਸੁਕਰਾਤ ਨੂੰ ਨਹੀਂ ਜਾਣਦਾ ਉਸਨੂੰ ਪੜ੍ਹੇ ਲਿਖੇ ਅਖਵਾਉਣ ਦਾ ਕੋਈ ਅਧਿਕਾਰ ਨਹੀਂ। ਸੋ ਇਹ ਸੀ ਦੋਸਤੋ ਸੁਕਰਾਤ ਦੀ ਕਹਾਣੀ। ਧੰਨਵਾਦ।